जो हमारी बिद होती मेरे सतगुरा साबिद तुम हर जानो आपे। हम रुलते फिरते कोई बात ना पूछता, गुर सतगुर संग कीरे हम थापे। धन धन गुरु नानक जन केरा, जित मिले चूके सब सोग संतापे। धन धन गुरु नानक जन केरा, जित मिले चूके सब सोग संतापे। परम सत्कार योग जुगो जुग अटल शब्द गुरु सतगुरु श्री गुरु ग्रंथ साहिब महाराज जी दी पावन पवित्र हजूरी दे अंदर, सतगुरां जी दे पावन अस्थान दियां हाजरियां जो सानू भरन दा समां दातार जी ने बख्शिश कीता है। साहिब सतगुरु गुरु तेग बहादुर साहिब महाराज जी जिन्हां नूं सिमरन दे नाल साडे घर दे विच बरकतां ने, साडे घरां दे विच बख्शिशां ने, ऐसे सतगुरु जी दे पावन अस्थान दियां हाजरियां सतगुरु जी की बख्शिश दे नाल असीं भर रहे हैं। पातशाह गुरु अमरदास साहिब महाराज जी जिस वेले साढ़े उते आनंद साहिब की बाणी राही उपकार करते ने ते बख्शिश करते ने, आवो सिख सतगुरु के प्यारेओ गावो सच्ची बाणी। उस सतगुरां दे हुक्म दे उत्ते चलण की कोशिश करते हुए असी गुरु चरणा दे अंदर हाजरियां भर रहे हाँ। सतगुरां की पावन बाणी आसा की वार दे कीर्तन आप संगतां ने सुने हन। सतगुरु गुरु ग्रंथ साहिब महाराज जी की पावन बाणी की लड़ीवार विचार जो इस अस्थान दे उपर आरंभ है, अज जिस शब्द का असी विचार करनी है उस शब्द का पाठ आप जी ने साडे बहुत ही सत्कारयोग ज्ञानी हरनाम सिंह जी हैड ग्रंथी साहिब उन्हां दे पासों आप जी ने इस पावन शब्द का पाठ सुनिया है। सतगुरु जी सुमत बख्शिश करन, सोझी बख्शिश करन, समा बख्शिश करन। इस पावन शब्द की विचार दे नाल असी जुड़िए जी, मन बिरतियां एकागर करते हुए फतेह दे नाल सांझ पाओ जी। वाहिगुरु जी का खालसा, वाहिगुरु जी की फतेह। विचार अधीन अज दा जो इस साडा पावन शब्द है आसा राग दे विच गुरु अर्जन साहिब सच्चे पातशाह जी शहीदां दे सरताज शांति दे पुंज सतगुरु जी उन्हां दे वलों उचारण कीता गया है। आसा राग गुरु ग्रंथ साहिब सच्चे पातशाह जी दे 31 रागां दे विच्चों चौथे नंबर दे उत्ते राग आउंदा है।
ये पावन शब्द गुरु ग्रंथ साहिब सच्चे पातशाह जी दे पावन अंग 390 दे उते सुभाए मान है। गुरु नानक साहिब सच्चे पातशाह जी दे घर दे विच दो तरीकियां दे भोजन की गल कीती गई है। एक है साडा शरीरक भोजन, एक है साडा आत्मक भोजन। इनू सौखे शब्दां दे विच समझना होवे ते एक है साडी बंदगी, साडा बाणी दा पढ़ना, गुरु घर दे विच गुरु उपदेश दे नाल जुड़ना। दूसरा है जिनू असी भोजन कहने हाँ, अपने पेट की खातर असी जां दुनिया नू वंडन की खातर जो पातशाहां ने साडे उते उपकार कीते ने, ये दातां, ये नियामतां, ये बख्शिशां सानू गुरु घर दे विचों सिखण दे लई मिलदियां। एक है भजन, दूसरा है भोजन, ये दो गल्लां ने। और इस पावन शब्द के अंदर महाराज जी ने साडे उते ये भी दात कीती कि वंड भी हो सकता है जिदे कोल अपने कोल एक ते दिल होना चाहिदा है, दूसरे पासे उदे कोल दात भी होनी चाहिदी है। असी ये नहीं कहांगे कि बंदे दे कोल वंडण लई दिल होना चाहिदा है, ये बिल्कुल जरूरी गल है, दिल होना चाहिदा है ते तां बंदा वंड सकदा है, पर जे दातां ना होणगियां ते बंदा की वंडेगा। अकाल पुरख वाहिगुरू दियां बख्शियां दातां गुरु दे सिख दे कोल हुंदियां ने ते सिख उन्हां दातां नूं औख वेले जिस वेले भी मनुखता दे उते भीड़ पैंदी है सिख उस वेले वंडण दे लई तुर पैंदे ने। दात वंडण दे लई साडे कोल दिल होना चाहीदा है ते साडे कोल दात भी होनी चाहीदी है, असीं फिर वंडांगे उस दात नूं। ते पातशाह जी जदों आत्मक भोजन की गल गुरु साहिब करदे ने, बाहर दा भोजन ते बंदा ये कहेगा मैं मेहनत करांगा, मैं कमाई करांगा ते उस भोजन नूं मैं इकट्ठा कर सकदा हाँ, अन्न नूं इकट्ठा कर सकदा हाँ, रिजक इकट्ठा कर सकदा हाँ। आत्मक भोजन बंदा कित्थे इकट्ठा करदा है, और जे इकट्ठा करदा है ते ये इकट्ठा किवें हुंदा है, ते जे इकट्ठा कर लैंदा है ते इस नूं वंडदा किवें है फिर। ते गुरु अर्जन साहिब सच्चे पातशाह बख्शिश करदे ने आसा महला पंजवां, ठाकुर स्यों जाकी बन आई। ऐ भाई, जिस मनुख दी अकाल पुरख वाहिगुरू दे नाल बन आई है, बन आई दा मतलब ये हो गया कि जिस बंदे दी सांझ अकाल पुरख वाहिगुरू दे नाल पै गई है। असी जिन्ना जिन्ना बंदियां दे नाल समाजिक तौर दे उत्ते विचरदे हाँ ते साडे सुभा दे विच एक गल हुंदी है, जदों सानू इस गल दे बारे पता लगदा कि भाई आ दूसरे बंदे नू इस चीज़ की जरूरत है ते मैनू पता लगा है जी वो तुहाडा मित्र है ते तुसी किरपा करके ते साडी मदद करो, ते वो अगला बंदा की कहिंदा है हाँ उहदे नाल मेरी चंगी बनदी है, मेरी उहदे नाल गलबात है, मैं उहनू गल दस दवांगा, वो तेरी लोड़ पूरी कर देवेगा, मैनू इन्ना उहदे उत्ते भरोसा है, कादे लई क्योंकि मेरी उहदे नाल बनदी है। हुण सच्चे पातशाह गुरु नानक साहिब सच्चे पातशाह जिन्हां दी अकाल पुरख वाहिगुरू दे नाल बनदी है, गुरु तेग बहादुर साहिब सच्चे पातशाह जिन्हां दी अकाल पुरख वाहिगुरू दे नाल बनदी है, जदों इहो जे महापुरश सतगुरु साहिबान साडे जीवन दे उत्ते उपकार करनगे। ते गुरु साहिब ने यह आख्या भाई ठाकुर स्यों जाकी बन आई, भोजन पूरन रहे अघाई। ये आत्मक तौर दे उत्ते वाहिगुरू दे नाम दे भोजन दे नाल
ਰੱਜੇ ਰਹਿੰਦੇ ਨੇ। ਇਸ ਗੱਲ ਨੂੰ ਵੀ ਸਮਝਣਾ, ਅਗਾਏ ਦਾ ਭਾਵ ਹੈ ਰੱਜ ਜਾਣਾ। ਕਿਸੇ ਬੰਦੇ ਨੂੰ ਪ੍ਰਸ਼ਾਦਾ ਦਿੱਤਾ ਜਾਵੇ, ਉਹਦਾ ਆਪਣਾ ਪੇਟ ਨਾ ਭਰਿਆ ਹੋਵੇ, ਉਹ ਆਪ ਨਾ ਰੱਜਿਆ ਹੋਵੇ। ਹੋ ਸਕਦਾ ਹੈ ਲੋਕ ਵਿਖਾਵੇ ਦੀ ਖਾਤਰ ਜਾਂ ਕਿਸੇ ਦੀਆਂ ਗੱਲਾਂ ਦੀ ਖਾਤਰ ਉਹ ਆਪਣੇ ਅੱਗੇ ਪਿਆ ਹੋਇਆ ਪ੍ਰਸ਼ਾਦਾ ਕਿਸੇ ਦੂਸਰੇ ਨੂੰ ਦੇ ਵੀ ਦੇਵੇ। ਲੋਕ ਲਾਜ ਦੀ ਖਾਤਰ ਵੀ ਕਿਸੇ ਵੇਲੇ ਬੰਦੇ ਕਰ ਦਿੰਦੇ ਨੇ। ਹੋ ਸਕਦਾ ਹੈ ਉਹਨੇ ਉਹ ਪ੍ਰਸ਼ਾਦਾ ਦਿਲ ਤੋਂ ਨਾ ਵੰਡਿਆ ਹੋਵੇ, ਇਸ ਕਰਕੇ ਨਹੀਂ ਵੰਡਿਆ ਕਿਉਂਕਿ ਅਜੇ ਵਿਚਾਰਾ ਆਪ ਹੀ ਨਹੀਂ ਸੀ ਰੱਜਿਆ, ਅਜੇ ਆਪ ਹੀ ਰੱਜ ਨਹੀਂ ਸੀ ਆਇਆ। ਆਪ ਰੱਜਦਾ ਅਤੇ ਬੰਦਾ ਜਿਵੇਂ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦਾ ਹੈ, ਜਿਸ ਵੇਲੇ ਤ੍ਰਿਪਤ ਹੋ ਜਾਂਦਾ ਹੈ ਅਤੇ ਵਰਤਾਉਣ ਵਾਲੇ ਸਿੰਘ ਨੂੰ ਆਖ ਦਿੰਦਾ ਹੈ ਭਾਈ ਫਤਿਹ, ਹੋਰ ਸਾਨੂੰ ਨਹੀਂ ਚਾਹੀਦਾ, ਉਹ ਰੱਜ ਗਿਆ ਹੈ। ਜਿਹੜਾ ਬੰਦਾ ਆਤਮਕ ਤੌਰ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਰੱਜ ਜਾਂਦਾ ਹੈ, ਪਾਤਸ਼ਾਹ ਕਹਿੰਦੇ ਨੇ, ਫਿਰ ਉਹ ਕੀ ਕਰਦਾ ਹੈ, ਉਹ ਦੂਜਿਆਂ ਦੇ ਲਈ ਇਸ ਦਾਤ ਨੂੰ ਵੰਡਣ ਤੁਰਦਾ ਹੈ। ਉਹ ਦੂਜਿਆਂ ਦੇ ਲਈ ਇਸ ਦਾਤ ਨੂੰ ਵੰਡਦਾ ਹੈ ਕਿਉਂਕਿ ਖੁਦ ਰੱਜਾ ਹੋਇਆ ਹੈ ਇਸ ਦਾਤ ਦੇ ਨਾਲ, ਪਰ ਰੱਜੇਗਾ ਤਾਂ ਜੇ ਪਹਿਲਾਂ ਖਾਵੇਗਾ। ਤੇ ਇਸ ਨੂੰ ਵੀ ਬੜਾ ਸਮਝਣਾ ਜ਼ਰੂਰੀ ਹੈ। ਖਾਣ ਤੋਂ ਬਿਨਾਂ ਹੀ ਇਸ ਗੱਲ ਨੂੰ ਕਹੀ ਜਾਣਾ ਮੈਂ ਰੱਜਾ ਹੋਇਆ ਹਾਂ, ਮੈਂ ਰੱਜਾ ਹੋਇਆ ਹਾਂ, ਉਹ ਸਿਰਫ ਉਹ ਗੱਲ ਹੈ ਕਿ ਆਪਣੇ ਆਪ ਦੇ ਅੱਗੇ ਝੂਠੇ ਪੈਣ ਵਾਲੀ ਗੱਲ ਹੈ ਕਿ ਮੈਂ ਰੱਜਾ ਹੋਇਆ ਹਾਂ ਜੀ। ਜਦੋਂ ਤੱਕ ਬਾਣੀ ਨਹੀਂ ਪੜ੍ਹਾਂਗੇ, ਬਾਣੀ ਨਹੀਂ ਸਮਝਾਂਗੇ, ਗੁਰੂ ਘਰ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਨਹੀਂ ਜਾਣਾਂਗੇ, ਉਦੋਂ ਤੱਕ ਇਸ ਭੋਜਨ ਨੂੰ ਖਾਵਾਂਗੇ ਵੀ ਕਿਵੇਂ। ਆ ਅਸੀਂ ਗੁਰੂ ਬਖਸ਼ਿਸ਼ ਦੇ ਨਾਲ ਬੈਠੇ ਹਾਂ ਅਤੇ ਇਹ ਸਮਝ ਲਓ ਕਿ ਇਸ ਭੋਜਨ ਨੂੰ ਖਾਣ ਦੀ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜਾ ਸੱਚੇ ਪਾਤਸ਼ਾਹ ਨੇ ਸਾਡੇ ਅੱਗੇ ਰੱਖਿਆ ਹੈ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਬਸ ਅਧਾਰੋ। ਇਹ ਆਤਮਕ ਥਾਲ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਆ ਅਤੇ ਸਿੱਖ ਨੇ ਆਤਮਕ ਤੌਰ ਦੇ ਉੱਤੇ ਇਸ ਨੂੰ ਚੁਗਣਾ ਹੁੰਦਾ ਹੈ। ਮਹਾਰਾਜ ਨੇ ਇਸੇ ਕਰਕੇ ਆਖਿਆ ਸੀ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਹੁਣ ਬਾਹਰ ਦੇ ਪ੍ਰਸ਼ਾਦੇ ਦੇ ਵਾਂਗ ਤਾਂ ਇਹ ਛਕਿਆ ਨਹੀਂ ਜਾਣਾ। ਜਿਹੜਾ ਸਿੱਖ ਇਸ ਨੂੰ ਛਕ ਲਵੇਗਾ, ਭੁੰਚ ਲਵੇਗਾ, ਪਾਤਸ਼ਾਹ ਕਹਿ ਰਹੇ ਨੇ ਉਹਦਾ ਉਧਾਰ ਹੋ ਜਾਵੇਗਾ, ਉਹਦਾ ਪਾਰ ਉਤਾਰਾ ਹੋ ਜਾਵੇਗਾ। ਅਤੇ ਮਹਾਰਾਜ ਨੇ ਨਾਲ ਇਹ ਵੀ ਉਪਕਾਰ ਕੀਤਾ ਕਿ ਇਹ ਸਿੱਖੋ, ਇਹ ਵਸਤ ਛੱਡੀ ਜਾਣ ਵਾਲੀ ਨਹੀਂ ਜੇ। ਇਹ ਵਸਤ ਤਜੀ ਨਾ ਜਾਈ, ਨਿਤ ਨਿਤ ਰੱਖ ਔਰ ਧਾਰੋ। ਇਸ ਵਸਤੂ ਨੂੰ ਤੁਸੀਂ ਦਿਲ ਦੇ ਵਿੱਚ ਟਿਕਾ ਕੇ ਰੱਖੋ। ਔਰ ਇਹ ਵਸਤ ਕੀ ਹੈ? ਆਤਮਕ ਭੋਜਨ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ, ਜਿਸ ਨੂੰ ਪੜ੍ਹ ਕੇ ਸਿੱਖ ਨੇ ਆਪਣੇ ਅੰਦਰ ਇਸ ਭੋਜਨ ਨੂੰ ਤਿਆਰ ਕਰਨਾ ਸੀ। ਜਿਸ ਵੇਲੇ ਸਿੱਖ ਮੂਲ ਮੰਤਰ ਦਾ ਜਾਪ ਕਰਦਾ ਹੈ, ਜਿਸ ਵੇਲੇ ਸਿੱਖ ਗੁਰਮੰਤਰ ਦਾ ਜਾਪ ਕਰਦਾ ਹੈ, ਜਿਸ ਵੇਲੇ ਸਿੱਖ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਬੈਠ ਕੇ ਪੜ੍ਹਦਾ ਹੈ, ਸਿੱਖ ਇਸ ਨਾਮ ਭੋਜਨ ਦੀ ਦਾਤ ਨੂੰ ਆਪਣੇ ਅੰਦਰ ਲੈ ਕੇ ਜਾ ਰਿਹਾ ਹੁੰਦਾ ਹੈ। ਔਰ ਹਰ ਵੇਲੇ ਮਹਾਰਾਜ ਜੀ ਨੇ ਜੋ ਸਾਨੂੰ ਉਪਦੇਸ਼ ਕੀਤਾ, ਸਾਸ ਸਾਸ ਸਿਮਰੋ ਗੋਬਿੰਦ, ਉਹਦਾ ਭਾਵ ਹੀ ਇਹ ਹੈ ਕਿ ਭਾਈ ਇੱਕ ਤਾਂ ਸਾਹ ਸਫਲੇ ਹੁੰਦੇ ਨੇ, ਦੂਸਰਾ ਇਹਦੇ ਨਾਲ ਨਾਮ ਭੋਜਨ ਸਾਡੇ ਅੰਦਰ ਜਾਂਦਾ ਹੈ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਦਿਗਾਰ ਦਾ। ਸਾਸ ਦਾ ਮਤਲਬ ਹੈ ਸਾਡਾ ਸਾਹ, ਗਿਰਾਸ ਦਾ ਮਤਲਬ ਹੈ ਗਿਰਾਹੀ। ਭਾਈ ਪ੍ਰਸ਼ਾਦਾ ਛਕਦਿਆਂ, ਕੰਮ ਕਾਰ ਕਰਦਿਆਂ, ਹਰ ਸਾਹ ਲੈਂਦਿਆਂ ਵਾਹਿਗੁਰੂ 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 ਸਾਡੇ ਅੰਦਰ ਚੱਲਦਾ ਪਿਆ ਹੋਵੇ, ਇਹ ਨਾਮ ਦਾ ਜਿਹੜਾ ਭੋਜਨ ਹੈ ਉਹ ਸਾਡੇ ਅੰਦਰ ਚੱਲਦਾ ਰਹਿੰਦਾ ਹੈ। ਅਤੇ ਜਦੋਂ ਇਹ ਭੋਜਨ ਸਾਡੇ ਅੰਦਰ ਚੱਲਦਾ ਹੈ ਤਾਂ ਫਿਰ ਇਸ ਭੋਜਨ ਦੀ ਦਾਤ ਨੂੰ ਗੁਰੂ ਬਖਸ਼ਿਸ਼ ਦੇ ਨਾਲ ਗੁਰੂ ਕੇ ਸਿੱਖ ਅੱਗੇ ਵੰਡਣ ਦੇ ਲਈ ਤੁਰਦੇ ਨੇ। ਇੱਕ ਬੇਨਤੀ ਆਪ ਜੀ ਦੇ ਅੱਗੇ ਕਰ ਦੇਵਾਂ, ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਭੋਜਨ ਅਤੇ ਭਜਨ ਦੋਹਾਂ ਦੀ ਗੱਲ ਕੀਤੀ ਗਈ ਹੈ। ਇਹ ਨਹੀਂ ਕਿਹਾ ਗਿਆ ਕਿ ਇਕੱਲਾ ਭੋਜਨ ਕਰ ਲਵੋ ਅਤੇ ਤੁਹਾਡੀ ਜ਼ਿੰਦਗੀ ਪਾਰ ਹੋ ਗਈ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚੋਂ ਜਦੋਂ ਅਸੀਂ ਦਰਸ਼ਨ ਕਰਾਂਗੇ
तो सानू ये भी गल सामने आ जाती है। पातशाह कहिंदे ने त्रिग त्रिग खाया, त्रिग त्रिग सोया, त्रिग त्रिग कापड़ अंग चढ़ाया, त्रिग शरीर कुटुंब सहत सिउ जित हुण खसम ना पाया। जे जीवन नू इकला बाहर दिए भोजन दे आसरे उत्ते कर दिता भी भाई जिंदगी च आए हाँ आपां ते खाना पीना है ते आपां चले जाना है। महाराज कहिंदे भाई ये जिंदगी दा मकसद नहीं जे, जे बंदा खा भी लवे, जे बंदा पहन भी लवे सारी जिंदगी, ते जे अकाल पुरख वाहिगुरू नू आपां प्राप्त ही ना कीता ते हजूर कहिंदे ए ते इदां है पौड़ी छुड़की हाथ ना आवै अहला जन्म गवाया। आ जिहड़ी जीवन की पौड़ी मिली है ना, जिवें पौड़ियां दे रास्ते असी सतगुरु के चरणों के विच पहुँच जाते हाँ, पौड़ी का भाव की है भी इहदा आसरा लैके असी अगले पासे चले जाना है। तो गुरु साहब ने इस मनुखा जीवन नू पौड़ी मन्या है। पौड़ी छुड़की फिर हाथ ना आवै, जदों पौड़ी तो ही पैर तिलक गया तो फिर हाथ कित्थे आउंदा है। पातशाह कहिंदे ने अहला जन्म गवाया जे सिर्फ इकले भोजन नू ही अपना मकसद बना लिया। पर इहदा मतलब ये नहीं कि पातशाह ने आख्या कि भोजन जरूरी नहीं। इस दुनिया दे विच, इस संसार दे अंदर धार्मिक खित्यां दे विच लोग इस गल नू भी कहिंदे रहे कि भाई भजन इन्ना जरूरी है कि भोजन छड्ड दिओ इहदे लई ते भजन करो। गल ये नहीं है कि पातशाह ने आख्या कि भोजन जरूरी के भजन जरूरी, कौन चंगा है? पातशाह कहिंदे दोवें ही चंगे ने, तुसी दोवां दे विचों एक पासा की छड देवोगे? जिहड़ा रज्जिया नहीं वह दूजे नूं की वंडेगा? तो भुख भी सेवा भी तो उही बंदा कर सकता है जिन्हों अकाल पुरख वाहिगुरू ने शरीरक तौर दे उत्ते बल दिता होया है। तो शरीरक बल किवें आवेगा जे अकाल पुरख वाहिगुरू गुरु नानक दी दात दा साडे घर दे विच दिता होया भोजन होवेगा उस नूं छकेगा तो सेवा दे लई बंदा तुरेगा। जेड़े इस संसार दे विच ए आखदे सी तुहाडे लई भोजन जरूरी नहीं भजन ज़्यादा जरूरी है, तो गुरु नानक साहिब पातशाह ने उन्हां दे लई आख्या आ जिहड़े असी रोज़ आसा दीवार दे विच बचन पढ़ते हाँ। महाराज कहिंदे अन्न ना खाया साध गवाया, बहु दुख पाया दूजा पाया। हजूर ने कहा कि जेकर कोई बंदा अन्न छड्डदा है, रिजक छड्डदा है, तो मता किते इस ख्याल नूं सोचे भी ये रिजक छड्डण दे नाल, भोजन छड्डण दे नाल इहनूं किते रब मिल जाता है जां किते रब दे नेड़े हो जाता है। ये अपना ही स्वाद गवा रहा है, इन्हें अपना ही किया होया पा रहा है, इहदी अपनी इच्छा है नहीं छकना। आम बंदे की हालत भी किसी वेले हुंदी है, सवेर वेले प्रशादा छक लिया वह आखदा है जी अज मैं दोपहर वेले नहीं छकांगा, किसी वेले दोपहर वेले भी नहीं छकदा, रात वेले भी नहीं छकदा, फिर उहदी अपनी इच्छा है। अन्न ना खाया साध गवाया। गुरु साहब ने आख्या जिहड़े बंदे सिर्फ भोजन के उत्ते ही रब नूं रिझाउण दे लई तुर पे भाई वह भी पासा गलत हो गया। मलक भागो वर्गे सिर्फ दूजियां नूं प्रशादा छका के कही जांदे ने कि बस उन्हां नूं असीं प्रशादा छका लिया है, इन्नी आपां भीड़ इकट्ठी कर ली है, वेखो इहदे विच किन्ने साधु भी आके बैठ गए ने ते आपां ते इसे काम दे विच सफल हो जाणा। ते पातशाह ने उस कीती हुई सेवा नूं माण नहीं दिता, गुरु नानक साहिब ने उस भोजन नूं माण नहीं दिता। आपां जाणदे हाँ इस गल नूं। तो जिहड़े बंदे सिर्फ इस गल दे वल तुर पे भी भाई भजन करी जाओ तो प्रशादा छकण की लोड़ नहीं, जरूरत नहीं, पातशाह ने आख्या ये अपना स्वाद आप गवा रहे ने, इहदे विच किसे दा दोष नहीं है। तो फिर गुरु ग्रंथ साहिब की बाणी दे विचों ही इस गल दे दर्शन कर लईए जिहदे विच महाराज ने भोजन ते भजन दोहां दी गल इको ही थां दे उत्ते कर दित्ती। हजूर का एक बचन है महाराज गुरु अर्जन साहब सच्चे पातशाह जी का, दातार कहिंदे घट वसह चरणार बिंद रसना जपै गोपाल, वाहिगुरु सिख दे दिल दे विच वसदा होवे, रसना तो उहदा नाम जप रहा होवे, बाणी पढ़ रहा होवे, घट वसह चरणार बिंद रसना जपै गोपाल, नानक सो प्रभ सिमरिऐ तिस देही को पाल। महाराज गुरु अर्जन साहब पातशाह कहिंदे ने भाई नाले ते इस देही दी प्रतपालना करो ते नाल
उस अकाल पुरख वाहिगुरु का सिमरन करो। पातशाह ने दोवें पासे साडे अगे रखे भी भाई भोजन भी जरूरी ते भजन भी जरूरी। सिख भजन दे वलों तृप्त होवेगा ते उस गल वल जिन्हों गुरु रामदास साहिब महाराज कहिंदे जन नानक धूड़ मंगै तिस गुरसिख की, जो आप जपै अवरह नाम जपावै। हजूर कहिंदे रज्जा होवेगा ते दूजियां नूं वंडण दे लई भी तुर पवेगा। जिस सिख ने जपजी साहब सिख लिया है वह घर दे विच बैठे अपने बच्चे नूं अपनी पत्नी नूं अपने पति नूं अपने वड्डियां नूं अपने छोटियां नूं सारियां नूं वंड देवेगा। ते जेकर आप ही नहीं सिख ने छकिया होवेगा उस भोजन नूं कदी, वह दूजियां नूं की छकावेगा। पातशाह ने आख्या जिन्हां दी वाहिगुरू दे नाल बण आई वह रज्जे रहिंदे ने। ते गुरु ग्रंथ साहिब दी बाणी दे विचों इस गल नूं असीं वेखण दी कोशिश करदे पए हाँ भी रज्जना किन्हां गल्लां दे उत्ते है। ते महाराज ने आख्या एक है आत्मक तौर दे उत्ते रज्ज जो सानू बाणी पढ़ के आना है, एक है शरीरक तौर दे उत्ते साडे प्रशादे पाणी दी सेवा जिहड़ी असीं किरत करदे हाँ ते उहदे द्वारा साडे घरां दे विच गुरु साहिब बरकतां करदे ने। गुरु ग्रंथ साहिब महाराज दी बाणी दे विचों जदों असीं रामकली की वार पढ़ते हाँ, रामकली राग दे विच तीन वारां ने, तीसरी जो वार है वह बाबा सत्ता ते बाबा बलवंत जी दे वल्लों गुरु साहिबान की उस्तत दे विच उचारी हुई वार है। उन्हां दे विच इन्हां गुरसिखां ने गुरु अंगद साहब सच्चे पातशाह जी दे वेले दे लंगर की गल की है भी भाई दो तरीके का लंगर गुरु अंगद साहब के घर के चलता है। और सिर्फ उस वेले ते जदों गुरु अंगद साहब के घर की गल है, हुण वेखो हर गुरु घर के लंगर चलता है, वह परंपरा है साड़ी जो असी गुरु बख्शिश दे नाल आप संगतां अगे लैके चलदियां जे जिन्हों जनरेशन तो अगली जनरेशन दे विच फिर तोड़ दिता जाता है। परंपरावां इदां तुरदियां ने। बचन है लहणे दी फेराई है नानका दोही खट्टी है जोत ओहा जुगत साई। हजूर कहिंदे ने शहकायां फेर पलटी है चुल्लै सो छत निरंजनी मल तख्त बैठा गुरहटी है। गुरु अंगद साहब सच्चे पातशाह जी गुरु नानक साहब महाराज जी उन्हां दे अस्थान दे उत्ते बैठे ने ते बाबा बलवंत जी ते इदां कहिंदे ने भी इह ते इवें दी गल है जिस हट्टी दे उत्ते जिदा किसी हट्टी दे उत्ते दुकान दे उत्ते पहला पिता बैठदा है फिर उहदा पुत्र आ के बैठ जांदा है ते उह जिहड़ी दुकान है उवें ही चलदी है। उहदे लई हट्टी शब्द वरत्या है, शब्द बहुत पवित्र है। जिस अस्थान दे उत्ते कदी गुरु नानक साहब शरीरक तौर दे उत्ते विराजमान हुंदे सी बाबा बलवंत जी कहिंदे हुण उस अस्थान दे उत्ते गुरु अंगद साहब महाराज जी आ के बैठ गए ने। चुल्लै सो छत निरंजनी मल तख्त बैठा गुर हटी है कर है जे गुर फुरमाया सिल जोग अलूणी चटी है लंगर चलै गुर शब्द हर तोट ना आवी खटी है। वह कहिंदे जी गुरु अंगद साहब के घर के लंगर की चलता है। कहिंदे जी जदों गुरु अंगद साहब सच्चे पातशाह जी की संगत असीं करते पए हुंदे हां ना ते उस वेले गुरु अंगद साहब की संगत दे विच गुरु के शब्द का लंगर चलता पिया हुंदा है। उदों गुरु दे शब्द दा लंगर है, लंगर चलै गुर शब्द हर तोट ना आवी खटी है। ते किदां दा लंगर चलदा पिया है जी, इस लंगर नूं वंड के ते गुरु नानक साहिब दे घर दे विच तोट आ जांदी है। ते पातशाह कहिंदे ने हर तोट ना आवी खटी है, इह ते खटी इदां दी है सगों जिन्नी बंदा वंडेगा उन्नी वधदी है। असीं गुरु बख्शिश दे नाल इस गल नूं समझदे हुंदे हां, समां आ जांदा है साढ़े घर दे विच पए हुए गुटका साहिब साढ़े घर दे विच पईयां होईयां पोथियां बिरध हो जांदियां ने क्योंकि उमरां ने हर एक चीज़ दियां। पर जे कोई कवे भी इस पोथी दे उपर लिखिया होया पाठ उहदी किते उमर हो गई है, जिहड़ा बंदा पढ़ेगा वह जवान हो के पढ़ लैंदा है उस पाठ नूं। लिखिया होया पाठ कदी बिरध नहीं हुंदा। एक खट्टी इदां दी है, ये नहीं कि मेरे वड्डे जपजी साहिब करदे हुंदे सी ते गांह वाले जिहड़े दुनिया के जिन्ने भंडारे ने वंडदियां मुकदे ने
ਵਿਚਾਰਵਾਨ ਕਹਿੰਦੇ ਹੁੰਦੇ ਨੇ, ਵੰਡਦਿਆਂ 'ਤੇ ਖੂਹ ਮੁੱਕ ਜਾਂਦੇ ਨੇ। ਦੁਨੀਆਂ ਦੀਆਂ ਹਰ ਚੀਜ਼ਾਂ ਇਕੱਠੀਆਂ ਕਰੋ, ਵੰਡਣ ਲੱਗਾਂਗੇ ਤਾਂ ਖਤਮ ਹੋ ਜਾਣਗੀਆਂ। ਪਰ ਪਾਤਸ਼ਾਹ ਕਹਿੰਦੇ ਨਾਮ ਦਾ ਖਜ਼ਾਨਾ ਇੱਦਾਂ ਦਾ ਹੈ, ਵੰਡਦਿਆਂ 'ਤੇ ਵੱਧਦਾ ਹੈ। ਖਾਵੈਂ ਖਰਚਿਆਂ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਲੰਗਰ ਚੱਲੈ ਗੁਰ ਸ਼ਬਦ ਹਰ, ਤੋਟ ਨਾ ਆਵੀ ਖੱਟੀਐ। ਖਰਚੇ ਦਿੱਤ ਖਸਮ ਦੀ, ਆਪ ਖਾਧੀ ਖੈਰ ਦਬੱਟੀ ਹੈ। ਕਹਿੰਦੇ ਰੱਬ ਦਾ ਦਿੱਤਾ ਹੋਇਆ ਗੁਰੂ ਅੰਗਦ ਸਾਹਿਬ ਆਪ ਛਕਦੇ ਨੇ, ਸੰਗਤ ਨੂੰ ਵੀ ਉਹੀ ਵੰਡਦੇ ਨੇ। ਅਤੇ ਕਿੱਦਾਂ ਵੰਡਦੇ ਪਏ ਨੇ? ਵੀ ਇਹ ਨਹੀਂ ਕਹਿੰਦੇ ਵੀ ਭਾਈ ਤੈਨੂੰ ਅੱਜ ਨਹੀਂ ਵੰਡਣਾ, ਤੈਨੂੰ ਕੱਲ੍ਹ ਵੰਡ ਦੇਵਾਂਗੇ। ਆਪ ਖਾਧੀ ਖੈਰ ਦਬੱਟੀ ਹੈ, ਦਵਾ ਦਵ ਵੰਡੀ ਜਾਂਦੇ ਨੇ, ਜਿਵੇਂ ਲੰਗਰ ਦੇ ਵਿੱਚ ਵਰਤਾਉਣ ਵਾਲੇ ਦਵਾ ਦਵ। ਮਹਾਰਾਜ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਇੱਦਾਂ ਦਵਾ ਦਵ ਸੰਗਤ ਨੂੰ, ਸਿੱਖਾਂ ਨੂੰ ਨਾਮ ਦੀ ਦਾਤ ਵੰਡਦੇ ਪਏ ਨੇ। ਅਤੇ ਇਕੱਲੇ ਨਾਮ ਦੀ ਦਾਤ ਹੈ ਗੁਰੂ ਅੰਗਦ ਸਾਹਿਬ ਦੇ ਘਰ ਦੇ ਵਿੱਚ, ਅਤੇ ਉੱਥੇ ਫਿਰ ਗੁਰੂ ਬਖਸ਼ਿਸ਼ ਕਰੇ ਗੁਰੂ ਸਾਹਿਬਾਨ ਦੇ ਵੇਲੇ ਸਾਡੇ ਲੰਗਰ ਦਾ ਜੋ ਉਸ ਵੇਲੇ ਸਟੈਂਡਰਡ ਹੈ, ਉਸ ਚੀਜ਼ ਨੂੰ ਵੀ ਸਾਡੇ ਸਾਹਮਣੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਰੱਖਿਆ। ਅਤੇ ਬਚਨ ਆਇਆ ਗੁਰੂ ਅੰਗਦ ਸਾਹਿਬ ਦੇ ਵੇਲੇ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਬਚਨ ਵੇਖੋ, ਪਾਤਸ਼ਾਹ ਕਹਿੰਦੇ ਜੀ ਗੁਰੂ ਅੰਗਦ ਸਾਹਿਬ ਦੇ ਲੰਗਰਾਂ ਦੇ ਵਿੱਚ ਸਮਝ ਲਓ ਦੌਲਤ ਵੰਡੀ ਜਾ ਰਹੀ ਹੈ, ਘਿਓ ਵਾਲੀ ਖੀਰ ਵੰਡੀ ਜਾ ਰਹੀ ਹੈ। ਅਸੀਂ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਅਸਥਾਨ ਦੇ ਉੱਤੇ ਬੈਠਦੇ ਹਾਂ। ਸਾਡੀ ਹੁਣ ਦੀ ਜਿਹੜੀ ਆਮ ਜੀ ਸਮਾਜਿਕ ਪਰੰਪਰਾ ਹੈ, ਆਮ ਕਰਕੇ ਅਸੀਂ ਕੀ ਕਰਦੇ ਹਾਂ ਕਿ ਪ੍ਰਸ਼ਾਦਾ ਛਕ ਲਿਆ ਹੈ ਭਾਈ, ਉਹਦੇ ਤੋਂ ਬਾਅਦ ਕੁਝ ਮਿੱਠਾ ਛਕ ਲੈਣਾ ਚਾਹੀਦਾ ਹੈ। ਜਿੱਥੇ ਤੁਸੀਂ ਇਸ ਗੱਲ ਨੂੰ ਖੁਦ ਸਮਝ ਲਓ, ਜੇ ਘਿਓ ਵਾਲੀ ਖੀਰ ਵਰਤਦੀ ਪਈ ਹੈ ਅਤੇ ਬਾਕੀ ਪ੍ਰਸ਼ਾਦਾ ਜਿਹੜਾ ਹੈ ਉਹ ਕਿਸ ਲੈਵਲ ਦਾ ਹੋਵੇਗਾ। ਜੇ ਮਹਾਰਾਜ ਦੇ ਕੋਲ, ਗੁਰੂ ਅੰਗਦ ਸਾਹਿਬ ਦੇ ਕੋਲ ਮੱਲ ਹੁੰਦੇ ਸਨ ਜਿਨ੍ਹਾਂ ਨੇ ਘੁਲਣਾ ਹੁੰਦਾ ਸੀ, ਅਤੇ ਉਹਨਾਂ ਦੀ ਪ੍ਰਸ਼ਾਦੇ ਪਾਣੀ ਦੀ ਸੇਵਾ ਕਿੱਦਾਂ ਦੀ ਹੁੰਦੀ ਹੋਵੇਗੀ? ਉਹ ਆਮ ਜਿਹਾ ਪ੍ਰਸ਼ਾਦਾ ਤਾਂ ਨਹੀਂ ਹੋਵੇਗਾ ਨਾ। ਗੁਰੂ ਨਾਨਕ ਦੇ ਘਰ ਦਾ ਲੰਗਰ, ਅਤੇ ਲੰਗਰ ਵੀ ਉੱਚ ਪਾਏ ਦਾ, ਲੰਗਰ ਦੌਲਤ ਵੰਡੀਆ ਰਸ ਅੰਮ੍ਰਿਤ ਖੀਰ ਘਿਆਲੀ। ਅਤੇ ਫਿਰ ਉਸ ਲੰਗਰ ਨੂੰ ਵੰਡਣ ਵਾਲੇ ਕਿੱਦਾਂ ਦੇ? ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉਂ ਪਤਰਾਲੀ। ਬਾਬਾ ਬਲਵੰਡ ਜੀ ਕਹਿੰਦੇ ਨੇ, ਮਾਤਾ ਖੀਵੀ ਜੀ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਹਿਲ ਸਨ, ਉਹ ਕਹਿੰਦੇ ਉਹ ਤਾਂ ਇੱਦਾਂ ਨੇ ਜਿੱਦਾਂ ਕਿਸੇ ਸੰਘਣੇ ਦਰਖਤ ਦੀ ਛਾਂ ਹੇਠ ਬੰਦਾ ਜਾ ਕੇ ਬੈਠ ਜਾਂਦਾ ਨਾ ਧੁੱਪ ਦੇ ਵਿੱਚ ਮਾਰਿਆ, ਅਤੇ ਉਹਨੂੰ ਸਕੂਨ ਆ ਜਾਂਦਾ ਹੈ। ਜਿਹੜਾ ਵੀ ਸਿੱਖ ਬੀਬੀ ਖੀਵੀ ਜੀ ਦੇ ਅੱਗੇ ਜਾ ਕੇ ਅਰਦਾਸ ਕਰ ਦਿੰਦਾ ਨਾ ਕਿ ਇਹ ਮਾਤਾ ਮੈਨੂੰ ਭੁੱਖ ਲੱਗੀ ਹੈ, ਅਤੇ ਮਾਤਾ ਉਹਨੂੰ ਪੁੱਤਰਾਂ ਦੇ ਵਾਂਗ ਇੱਦਾਂ ਗਲ ਦੇ ਵਿੱਚ ਲੈ ਕੇ ਪਿਆਰ ਕਰਦੀ ਹੈ ਵੀ ਆ ਪੁੱਤਰ ਤੂੰ ਮੇਰੇ ਕੋਲ ਆ ਕੇ ਪ੍ਰਸ਼ਾਦਾ ਛਕ, ਮੈਂ ਤੇਰੇ ਲਈ ਭੋਜਨ ਤਿਆਰ ਕਰਦੀ ਪਈ ਹਾਂ। ਅਤੇ ਇੱਦਾਂ ਮਾਤਾ ਖੀਵੀ ਦੇ ਕੋਲ ਬੈਠ ਕੇ ਸਿੱਖਾਂ ਨੂੰ ਪ੍ਰਸ਼ਾਦਾ ਛਕਦਿਆਂ ਅਹਿਸਾਸ ਹੁੰਦਾ ਹੈ ਜਿਵੇਂ ਇੱਕ ਸੰਘਣੇ ਦਰਖਤ ਦੇ ਹੇਠਾਂ ਬੈਠ ਕੇ, ਅਤੇ ਸਿੱਖ ਜਿਹੜਾ ਹੈ ਉਹ ਆਪਣਾ ਧੁੱਪੇ ਆਇਆ ਹੋਇਆ ਬੰਦਾ ਆਪਣੀ ਤਪਸ਼ ਦੂਰ ਕਰਦਾ ਪਿਆ ਹੋਵੇ। ਲੰਗਰ ਵੰਡਣ ਵਾਲੇ, ਲੰਗਰ ਬਣਾਉਣ ਵਾਲੇ ਉਹ ਕਿਵੇਂ ਦੇ ਅਤੇ ਲੰਗਰ ਕਿਵੇਂ ਦਾ? ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਸਾਨੂੰ ਮਹਾਰਾਜ ਨੇ ਦੱਸ ਦਿੱਤਾ, ਸਾਡਾ ਭੋਜਨ ਕਿਵੇਂ ਦਾ ਅਤੇ ਸਾਡਾ ਭਜਨ ਕਿਵੇਂ ਦਾ। ਹਜ਼ੂਰ ਦੇ ਜਿਹੜੇ ਬਚਨਾਂ ਨੂੰ ਅਸੀਂ ਵੇਖਦੇ ਪਏ ਹਾਂ ਉਹ ਇਹੀ ਹੈ, ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਦੋਵੇਂ ਗੱਲਾਂ ਮੁੱਖ ਤੌਰ ਦੇ ਉੱਤੇ ਰੱਖੀਆਂ ਨੇ, ਇੱਕ ਹੈ ਭੋਜਨ ਅਤੇ ਇੱਕ ਹੈ ਭਜਨ। ਅਤੇ ਫਿਰ ਬੇਨਤੀ ਦੁਹਰਾ ਦੇਵਾਂ, ਸਿੱਖ ਦੇ ਕੋਲ ਭਜਨ ਹੋਵੇਗਾ ਅਤੇ ਸਿੱਖ ਰੱਜੇਗਾ, ਅਤੇ ਰੱਜਿਆ ਹੋਇਆ ਬੰਦਾ ਹੀ ਦੂਜੇ ਨੂੰ ਵੰਡਣ ਦੇ ਲਈ ਤੁਰਦਾ। ਸਿੱਖ ਦੇ ਕੋਲ ਭੋਜਨ ਹੋਵੇਗਾ, ਸਿੱਖ ਉਸ ਨੂੰ, ਹਾਲਾਂਕਿ ਸਾਡੇ ਉੱਤੇ ਤਾਂ ਇੱਦਾਂ ਦੀ ਵੀ ਬਰਕਤ ਹੈ ਵੀ ਪਾਤਸ਼ਾਹ ਨੇ ਸਾਨੂੰ ਇਹ ਵੀ ਸਿੱਖਿਆ ਦੇ ਦਿੱਤੀ ਵੀ ਕੋਈ ਨਹੀਂ ਭਾਈ, ਜੇ ਅੱਜ ਤੁਹਾਡੇ ਕੋਲ ਥੋੜ੍ਹਾ ਹੈ ਤੁਸੀਂ ਫਿਰ ਵੀ ਵੰਡੋ। ਅਸੀਂ ਵੰਡ ਕੇ ਛਕਣ ਵਾਲੇ ਸਿਧਾਂਤ ਦੇ ਉੱਤੇ ਗੁਰੂ ਬਖਸ਼ਿਸ਼ ਦੇ ਨਾਲ ਚੱਲਦੇ ਹਾਂ। ਬੰਦੇ ਦੀ ਕੀ ਹਿੰਮਤ ਹੈ, ਦੁਨੀਆਂ ਦੇ ਕੋਲ ਤਾਂ ਬਹੁਤ ਭੰਡਾਰੇ ਨੇ, ਤੁਸੀਂ ਸਤਿਕਾਰਯੋਗ ਸਿੰਘ ਸਾਹਿਬ ਹੋਣਾ ਦੇ ਕੋਲੋਂ ਸੁਣਿਆ ਹੀ ਹੈ ਦੁਨੀਆਂ ਦੇ ਕਿੰਨੇ ਭੰਡਾਰੇ ਨੇ, ਕਿਤੇ ਭੰਡਾਰਿਆਂ ਦਾ ਘਾਟਾ ਹੈ? ਪਰ ਉਹ ਇੱਕ ਵੰਡਣ ਦੀ ਆਦਤ ਨਹੀਂ ਪਾਈ ਗਈ, ਸਾਡੇ ਉੱਤੇ ਗੁਰੂ ਨਾਨਕ ਸਾਹਿਬ ਨੇ ਇੱਕ ਕਿਰਪਾ ਕਰ ਦਿੱਤੀ। ਮੈਂ ਇੱਕ ਘਟਨਾ ਦਾ ਜ਼ਿਕਰ ਆਪ ਜੀ ਦੇ ਅੱਗੇ ਕਰ ਦੇਵਾਂ ਜਿਹਦੇ ਵਿੱਚੋਂ ਸਾਨੂੰ ਦਾਤ ਮਿਲੀ ਹੈ ਵੀ ਅਸੀਂ ਕਿਵੇਂ ਵੰਡ ਦਿੰਦੇ ਹਾਂ। ਇਹ ਐਵੇਂ ਇੱਦਾਂ ਨਹੀਂ ਸੁਭਾਅ ਬਦਲ ਜਾਂਦੇ ਵੀ ਸਾਡੇ ਵਰਗੇ ਹੋਣ, ਸਾਰਾ ਕੁਝ ਕੋਲ ਹੋਵੇ ਅਤੇ ਇੱਕ ਕਵੇ ਵੀ ਭਾਈ ਕੋਈ ਨਹੀਂ ਮੇਰੇ ਕੋਲ ਘੱਟ ਹੈ ਮੈਂ ਤਾਂ ਵੀ ਵੰਡ ਦੇਵਾਂ, ਅਤੇ ਦੂਜਾ ਕਵੇ ਮੇਰੇ ਕੋਲ ਇੰਨਾ ਹੈ ਅਤੇ ਮੈਂ ਕਿਉਂ ਵੰਡਾਂ। ਇਸ ਘਟਨਾ ਦਾ ਜ਼ਿਕਰ ਕਵੀ ਰਾਜ ਕਵੀ ਸੰਤੋਖ ਸਿੰਘ ਹੋਣਾ ਨੇ ਕੀਤਾ। ਉਹ ਕਹਿੰਦੇ ਨੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸੁਲਤਾਨਪੁਰ ਲੋਧੀ ਆ ਗਏ, ਅਤੇ ਪਾਤਸ਼ਾਹ ਜੀ ਨੇ ਆਪਣੇ ਜੀਵਨ ਦਾ ਲਗਭਗ 4-4.5 ਸਾਲ ਦਾ ਸਮਾਂ ਇਸ ਅਸਥਾਨ ਦੇ ਉੱਤੇ ਬਿਤਾਇਆ ਹੈ,
ਅਤੇ ਇੱਥੇ ਰਹਿੰਦਿਆਂ ਮਹਾਰਾਜ ਜੀ ਨੇ ਮੋਦੀਖਾਨੇ ਦੀ ਕਿਰਤ ਵੀ ਕੀਤੀ। ਸੱਚੇ ਪਾਤਸ਼ਾਹ ਜੀ ਦਾ ਇੱਥੇ ਜਿਹੜਾ ਵਰਤੋਂ ਵਿਹਾਰ ਸੀ ਉਹ ਇਵੇਂ ਦਾ ਸੀ ਵੀ ਮਹਾਰਾਜ ਨੇ ਆਇਆ ਅਤੇ ਮਹਾਰਾਜ ਦੇ ਦਰ ਤੋਂ ਕੋਈ ਖਾਲੀ ਗਿਆ ਹੀ ਨਹੀਂ। ਮਹਾਰਾਜ ਨੇ ਰਜਾ ਕੇ ਤੋਰੇ ਸਾਰੇ, ਮਹਾਰਾਜ ਨੇ ਝੋਲੀਆਂ ਭਰੀਆਂ। ਅਤੇ ਸੁਭਾਵਿਕ ਜੀ ਗੱਲ ਹੈ, ਵੇਖੋ ਜੀ, ਮੈਂ ਤਾਂ ਇੱਦਾਂ ਸਮਝਦਾ ਹੁੰਦਾ ਵੀ ਗੁਰੂ ਨਾਨਕ ਦੇ ਸਿੱਖ ਵੰਡਦੇ ਨੇ ਅਤੇ ਉਹਨਾਂ ਦੇ ਤੋਟ ਨਹੀਂ ਆਉਂਦੀ, ਅਤੇ ਗੁਰੂ ਨਾਨਕ ਸਾਹਿਬ ਜਦੋਂ ਆਪ ਵੰਡਦੇ ਹੋਣਗੇ ਮਜ਼ਾਲ ਆ ਕਿਤੇ ਤੋਟ ਕਿਤੇ ਘਰ ਦੇ ਵਿੱਚ ਆ ਜਾਵੇ। ਪਾਤਸ਼ਾਹ ਆਪ ਜਿੱਥੇ ਬਹਿ ਕੇ ਵੰਡਦੇ ਹੋਣਗੇ ਉੱਥੇ ਕਦੀ ਤੋਟ ਆ ਸਕਦੀ ਹੈ? ਕਦੀ ਆ ਹੀ ਨਹੀਂ ਸੀ ਸਕਦੀ। ਸਿੱਖਾਂ ਨੇ ਇਸ ਗੱਲ ਨੂੰ ਸਮਝਣਾ ਹੈ, ਸਿੱਖਾਂ ਦੇ ਵੰਡਦਿਆਂ ਤੋਟ ਨਹੀਂ ਆਉਂਦੀ, ਜਦੋਂ ਗੁਰੂ ਵੰਡਦੇ ਹੋਣਗੇ ਉਦੋਂ ਕਿੱਥੇ ਤੋਟ ਆ ਜਾਂਦੀ ਹੋਵੇਗੀ। ਅਤੇ ਲਗਭਗ ਕੁਝ ਸਮਾਂ ਬੀਤਿਆ, ਕਿਉਂਕਿ ਮਹਾਰਾਜ ਜੀ ਦੇ ਭੈਣ ਬੇਬੇ ਨਾਨਕੀ ਜੀ ਵੀ ਉਸੇ ਨਗਰ ਦੇ ਵਿੱਚ ਵਿਆਹੇ ਹੋਏ ਸੀ। ਬਾਬਾ ਕਲਿਆਣ ਦਾਸ ਜੀ ਦੇ ਮਨ ਦੇ ਵਿੱਚ ਇਹ ਖਿਆਲ ਆਇਆ ਵੀ ਪੁੱਤਰ ਨੂੰ ਅਤੇ ਧੀ ਨੂੰ ਉੱਥੇ ਜਾ ਕੇ ਮਿਲਿਆ ਜਾਵੇ। ਬਾਬਾ ਕਲਿਆਣ ਦਾਸ ਜੀ ਆਪਣੇ ਗੱਡੇ ਦੇ ਉੱਤੇ ਸਵਾਰ ਹੋ ਕੇ ਉਸ ਅਸਥਾਨ ਦੇ ਉੱਤੇ ਚਲੇ ਗਏ। ਹੁਣ ਜਿਸ ਵੇਲੇ ਉਸ ਅਸਥਾਨ ਦੇ ਉੱਤੇ ਪਹੁੰਚੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਜਾ ਕੇ ਮਿਲੇ। ਮਹਾਰਾਜ ਜੀ ਨੇ ਆਪਣੇ ਪਿਤਾ ਜੀ ਦੇ ਪੈਰੀਂ ਹੱਥ ਲਾਏ, ਸਾਰੇ ਦੁੱਖ ਸੁੱਖ ਸਾਂਝੇ ਕੀਤੇ, ਸਵਾਲ ਪੁੱਛੇ ਵੀ ਬਾਕੀਆਂ ਦਾ ਕੀ ਹਾਲ ਹੈ। ਜੋ ਵੀ ਆਮ ਗੱਲਾਂ ਪਿਤਾ ਅਤੇ ਪੁੱਤਰ ਦੇ ਵਿੱਚ ਹੁੰਦੀਆਂ ਨੇ ਸਾਰੀਆਂ ਗੱਲਾਂ ਹੋਈਆਂ। ਅਤੇ ਕਵੀ ਸੰਤੋਖ ਸਿੰਘ ਜੀ ਕਹਿੰਦੇ, ਦੁਆ ਘਟਕਾ ਜਬ ਬੀਤ ਗਈ ਤਿਹ ਕਾਲ ਮੈਂ ਕਾਲੂ ਨੇ ਬਾਣੀ ਅਲਾਈ, ਬਹੁ ਕਾਲ ਪਇਓ ਸੁਲਤਾਨਪੁਰੇ ਕ੍ਰਿਤ ਮੋਦੀ ਤੇ ਕੀਨੀ ਹੈ ਕੇਤੀ ਕਮਾਈ। ਕਹਿੰਦੇ ਦੋ ਕੁ ਘੜੀਆਂ ਦਾ ਸਮਾਂ ਪਿਤਾ ਅਤੇ ਪੁੱਤਰ ਨੂੰ ਕੋਲ ਬੈਠਿਆਂ ਬੀਤ ਗਿਆ। ਅਤੇ ਫਿਰ ਬਾਬਾ ਕਲਿਆਣ ਦਾਸ ਪੁੱਛਣ ਲੱਗ ਪਏ, ਪੁੱਤਰ ਜੀ, ਬੜਾ ਸਮਾਂ ਹੋ ਗਿਆ ਤੁਹਾਨੂੰ ਸੁਲਤਾਨਪੁਰ ਰਹਿੰਦਿਆਂ, ਅਤੇ ਸਾਨੂੰ ਦੱਸੋ ਕਿੰਨੀ ਕੁ ਕਮਾਈ ਕਰ ਲਈ ਜੇ ਤੁਸੀਂ। ਸੁਭਾਵਿਕ ਹੈ ਹਰ ਪਿਤਾ ਪੁੱਛੇਗਾ, ਬੜਾ ਸਮਾਂ ਹੋ ਗਿਆ ਤੁਹਾਨੂੰ ਰਹਿੰਦਿਆਂ ਨੂੰ, ਪੁੱਤਰ ਜੀ ਕਿੰਨੀ ਕੁ ਕਮਾਈ ਕਰ ਲਈ ਹੈ? ਅਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ, ਕਵੀ ਸੰਤੋਖ ਸਿੰਘ ਬਚਨ ਕਰਦੇ ਨੇ, ਸੁਨ ਪੰਕਜ ਲੋਚਨ ਬੈਨ ਭਲੇ ਬਹੁ ਕਰੀ ਕਮਾਈ ਆਨ ਇਸ ਥਾਈਂ। ਪਿਤਾ ਜੀ ਬੜੀ ਕਮਾਈ ਕੀਤੀ ਹੈ ਇਸ ਥਾਂ ਦੇ ਉੱਤੇ, ਬਹੁਤ ਕਮਾਇਆ ਹੈ ਇਹ ਅਸਥਾਨ ਦੇ ਉੱਤੇ। ਅਤੇ ਬਾਬਾ ਕਲਿਆਣ ਦਾਸ ਖੁਸ਼ ਹੋ ਗਏ ਵੀ ਵਾਕਿਆ ਪੁੱਤਰ ਨੇ ਜਿੰਨਾ ਕਮਾਇਆ ਹੈ ਫਿਰ ਇਹ ਜੋੜਿਆ ਵੀ ਹੋਵੇਗਾ, ਕਿੰਨਾ ਇਕੱਠਾ ਕੀਤਾ ਹੋਵੇਗਾ। ਬਹੁ ਕਰੀ ਕਮਾਈ ਆਨ ਇਸ ਥਾਈਂ। ਅਤੇ ਬਾਬਾ ਕਲਿਆਣ ਦਾਸ ਕਹਿੰਦੇ ਨੇ, ਪੁੱਤਰ ਜੀ ਸਾਨੂੰ ਵੀ ਤਾਂ ਦਿਖਾਓ ਕਿੰਨੀ ਕਮਾਈ ਕੀਤੀ ਹੈ। ਅਤੇ ਗੁਰੂ ਨਾਨਕ ਸਾਹਿਬ ਕਹਿੰਦੇ, ਨਹਿ ਹਾਥ ਮੈਂ ਆਥ ਕਰੇ ਥਿਰਤਾ ਇਤ ਆਵਤ ਹੈ ਉਤ ਤੇ ਚਲ ਜਾਈ। ਪਿਤਾ ਜੀ ਕਮਾਈ ਬਹੁਤ ਕੀਤੀ ਹੈ ਪਰ ਇੱਕ ਗੱਲ ਇਹ ਵੀ, ਜੇ ਮਾਲਕ ਨੇ ਵੰਡਣ ਦੀ ਦਾਤ ਸਾਡੀ ਝੋਲੀ ਦੇ ਵਿੱਚ ਪਾ ਦਿੱਤੀ ਹੈ, ਇੱਧਰੋਂ ਸਾਡੇ ਕੋਲ ਆਉਂਦਾ ਹੈ ਅਤੇ ਇੱਧਰ ਅਸੀਂ ਵੰਡ ਦਿੰਦੇ ਹਾਂ, ਨਾ ਮਾਲਕ ਨੇ ਕਦੀ ਵੰਡਣ ਲੱਗਿਆਂ ਸਾਨੂੰ ਤੋਟ ਆਉਣ ਦਿੱਤੀ ਹੈ ਅਤੇ ਨਾ ਮਾਲਕ ਨੇ ਦੇਣ ਲੱਗਿਆਂ ਸਾਡੇ ਘਰ ਦੇ ਵਿੱਚ ਕਦੀ ਤੋਟਾ ਆਉਣ ਦਿੱਤਾ, ਕਦੀ ਵੀ ਸਾਨੂੰ ਵੰਡਣ ਲੱਗਿਆਂ ਇਹ ਅਹਿਸਾਸ ਹੋਇਆ ਹੀ ਨਹੀਂ ਵੀ ਹਾਏ ਸਾਡੇ ਘਰ ਦੇ ਵਿੱਚੋਂ ਖਤਮ ਹੋ ਜਾਵੇਗਾ, ਸਾਡੇ ਘਰ ਦੇ ਵਿੱਚੋਂ ਆਹ ਚੀਜ਼ ਖਤਮ ਹੋ ਜਾਵੇਗੀ। ਇਸ ਕਰਕੇ ਲਫ਼ਜ਼ ਬੜੇ ਗਹਿਰੇ ਹੁੰਦੇ ਨੇ ਜਿਨ੍ਹਾਂ ਨੂੰ ਸਮਝਣਾ ਸਾਡੇ ਲਈ ਜ਼ਰੂਰੀ ਹੋ ਜਾਂਦਾ ਹੈ। ਸਾਡੇ ਵਿੱਚ ਕਦੀ ਇਹ ਕਿਹਾ ਹੀ ਨਹੀਂ ਸੀ ਜਾਂਦਾ ਵੀ ਲੰਗਰ ਖਤਮ ਹੋ ਗਿਆ, ਸਾਡੇ ਤਾਂ ਕਹਿੰਦੇ ਹੁੰਦੇ ਸੀ ਲੰਗਰ ਜਾਂ ਤਾਂ ਮਸਤਾਨਾ ਹੋ ਗਿਆ ਅਤੇ ਜਾਂ ਕਹਿੰਦੇ ਸੀ ਲੰਗਰ ਵਾਧੇ ਪੈ ਗਿਆ, ਇਹ ਤਾਂ ਕਹਿੰਦੇ ਨਹੀਂ ਸੀ ਵੀ ਲੰਗਰ ਖਤਮ ਹੋ ਗਿਆ। ਖਤਮ ਹੋਣ ਦਾ ਤਾਂ ਸਾਡੇ ਵਿੱਚ ਸ਼ਬਦ ਹੈ ਹੀ ਨਹੀਂ ਸੀ, ਅਤੇ ਖਤਮ ਤਾਂ ਭਾਈ ਉਹਨਾਂ ਦਾ ਹੁੰਦਾ ਜਿਨ੍ਹਾਂ ਨੂੰ ਡਰ ਹੋਵੇ, ਜਿਨ੍ਹਾਂ ਨੂੰ ਮਹਾਰਾਜ ਨੇ ਦਾਤਾਂ ਹੀ ਇਹਨਾਂ ਦਿੱਤੀਆਂ ਨੇ ਵੀ ਖਾਵੇਂ ਖਰਚਿਆਂ ਰਲ ਮਿਲ ਭਾਈ ਤੋਟ ਨਾ ਆਵੇ ਵੱਧ ਦਿਓ ਜਾਈ, ਉਹਨਾਂ ਦੇ ਘਰ ਦੇ ਵਿੱਚੋਂ ਕੀ ਤੋਟ ਆਉਣੀ ਸੀ। ਹਰ ਇੱਕ ਸਿੱਖ ਨੇ ਜਿਹੜਾ ਉਪਦੇਸ਼ ਹੈ ਆਪਣੇ ਅੰਦਰ ਨਾਮ ਦਾ ਭੋਜਨ ਤਿਆਰ ਕਰਨਾ। ਹਜ਼ੂਰ ਕਹਿੰਦੇ, ਠਾਕੁਰ ਸਿਉਂ ਜਾਕੀ ਬਨ ਆਈ, ਪਹਿਲਾਂ ਬਣਾ ਕੇ ਰੱਖੀਏ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਸਾਡਾ ਮੁੱਖ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੁਹਾਡੀਆਂ ਬਖਸ਼ਿਸ਼ਾਂ ਦਾ ਦਿੱਤਾ ਖਾਨੇ ਹਾਂ। ਹੁਣੇ ਹੀ ਸ਼ਬਦ ਪੜ੍ਹਿਆ ਜਾ ਰਿਹਾ ਸੀ, ਜਿਉਂ ਜਿਉਂ ਰੱਖਿਆ ਤਿਉਂ ਤਿਉਂ ਰਹਿਣਾ ਤੇਰਾ ਦੀਆ ਖਾਹੇ, ਵਾਹਿਗੁਰੂ ਜੀ ਤੇਰੀਆਂ ਦਾਤਾਂ ਖਾਂਦੇ ਹਾਂ। ਹਰ ਜੀਓ ਤੇਰੀਆਂ ਦਿੱਤੀਆਂ ਦਾਤਾਂ ਦੇ ਨਾਲ ਹੀ ਤਾਂ ਰੱਜਦਾ ਹਾਂ, ਹਰ ਜੀਓ ਤੇਰੀ ਦਾਤੀ ਰਾਜਾਂ, ਪਾਤਸ਼ਾਹ ਤੁਸੀਂ ਬਖਸ਼ਿਆ ਅਤੇ ਇਹ ਜ਼ਿੰਦਗੀ 'ਚ ਰੱਜ ਆ ਗਿਆ ਹੈ, ਤੁਸੀਂ ਬਖਸ਼ਿਆ ਅਤੇ ਤ੍ਰਿਪਤੀ ਆ ਗਈ ਹੈ, ਮਰਜ ਕਿਰਪਾ ਕਰਿਓ ਤੁਹਾਡੇ ਨਾਲ ਸਾਡੀ ਵੀ ਕਿਤੇ ਬਣੀ ਰਹੇ। ਇਹ ਬਣੀ ਆਵੇ ਤਾਂ ਗੱਲ ਬਣਦੀ ਹੈ। ਠਾਕੁਰ ਸਿਉ ਜਾਕੀ ਬਨ ਆਈ, ਅਤੇ ਮਹਾਰਾਜ ਜੀ ਨੇ ਆਖਿਆ ਜਿਨ੍ਹਾਂ ਦੀ ਬਣ ਆਈ ਹੈ ਨਾ ਵਾਹਿਗੁਰੂ ਦੇ ਨਾਲ ਉਹ ਕਿਵੇਂ ਦੇ ਨੇ? ਭੋਜਨ ਪੂਰਨ ਰਹੇ ਅਘਾਈ, ਭਾਈ ਵਾਹਿਗੁਰੂ ਦੇ ਨਾਮ ਦੇ ਭੋਜਨ ਦੇ ਨਾਲ ਉਹ ਰੱਜੇ ਹੋਏ ਨੇ। ਮੈਂ ਫਿਰ ਬੇਨਤੀ ਨੂੰ ਦੁਹਰਾ ਰਿਹਾ ਹਾਂ, ਸਿੱਖ ਬਾਣੀ ਪੜ੍ਹੇ, ਸਿੱਖ ਭੋਜਨ ਛਕਦਾ ਹੈ ਆਤਮਕ ਤੌਰ ਦੇ ਉੱਤੇ, ਅਤੇ ਇਸ ਭੋਜਨ ਨੂੰ ਸਿੱਖ ਨੇ ਆਪਣੇ ਅੰਦਰ ਇਕੱਠਾ ਕਰਨਾ ਹੈ। ਜਿੱਥੇ ਵੀ ਚੱਲਦਾ ਹੋਵੇ, ਜਦੋਂ ਵੀ ਕਿਰਤ ਦੇ ਵਿੱਚੋਂ ਵਿਹਲ ਲੱਗੇ, ਸਿੱਖ ਇਹ ਨਾ ਆਖੇ
ਵੀ ਭਾਈ ਹੁਣ ਮੈਂ ਹੋਰ ਕੁਝ ਕਰ ਲਵਾਂ। ਸਿੱਖ ਦਾ ਧਿਆਨ ਵਾਹਿਗੁਰੂ, ਵਾਹਿਗੁਰੂ, ਸਿੱਖ ਦਾ ਧਿਆਨ ਮੂਲ ਮੰਤਰ, ਸਿੱਖ ਦਾ ਧਿਆਨ ਗੁਰਮੰਤਰ, ਸਿੱਖ ਦਾ ਧਿਆਨ ਬਾਣੀ ਦੇ ਵੱਲ ਹੋਵੇ, ਪਾਤਸ਼ਾਹ ਕਿਰਪਾ ਕਰੇਗਾ, ਸਿੱਖ ਨੂੰ ਅੰਦਰ ਤੋਂ ਇੰਨਾ ਭਰ ਦੇਵੇਗਾ, ਸਿੱਖ ਰੱਜਿਆ ਮਹਿਸੂਸ ਕਰੇਗਾ ਆਪਣੇ ਆਪ ਨੂੰ, ਅਤੇ ਰੱਜਿਆ ਬੰਦਾ ਹੀ ਵੰਡ ਸਕਦਾ। ਅਸੀਂ ਵਾਰ ਵਾਰ ਇਸ ਗੱਲ ਨੂੰ ਦੁਹਰਾ ਰਹੇ ਹਾਂ। ਭੋਜਨ ਪੂਰਨ ਰਹੇ ਅਘਾਈ, ਅਤੇ ਪਾਤਸ਼ਾਹ ਬਖਸ਼ਿਸ਼ ਕਰਦੇ, ਕਸ਼ੂ ਨਾ ਥੋੜ੍ਹਾ ਹਰ ਭਗਤਨ ਕੋ। ਹਰੀ ਦੇ ਭਗਤਾਂ ਨੂੰ ਕਾਹਦੀ ਥੋੜ ਹੈ, ਰੱਬ ਦੇ ਭਗਤਾਂ ਨੂੰ ਕਾਹਦੀ ਤੋਟ ਹੈ। ਗੱਲ ਸਿਰਫ ਇੰਨੀ ਕੁ ਹੈ ਵੀ ਉਹਨਾਂ ਦੇ ਖਜ਼ਾਨੇ ਆਪਣੇ ਕਦੀ ਹੁੰਦੇ ਹੀ ਨਹੀਂ। ਉਹ ਤਾਂ ਕਹਿੰਦੇ ਹੀ ਨਹੀਂ ਵੀ ਸਾਡੇ ਖਜ਼ਾਨੇ ਨੇ, ਉਹ ਇਹ ਕਹਿੰਦੇ ਨੇ ਇਹ ਤਾਂ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਖਜ਼ਾਨੇ ਨੇ। ਅਤੇ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਹੈ, ਹਜ਼ੂਰ ਕਹਿੰਦੇ ਧਰਤੀ ਦੇਗ ਮਿਲਿਆ ਇੱਕ ਵੇਰਾ। ਧਰਤੀ ਕੀ ਹੈ? ਧਰਤੀ ਨੂੰ ਦੇਗ ਆਖਿਆ ਹੈ। ਦੇਗ ਉਹ ਵੱਡਾ ਬਰਤਨ ਹੁੰਦਾ ਸੀ ਜਿਹਦੇ ਵਿੱਚ ਇੱਕੋ ਵੇਲੇ ਕਈ ਕਈ ਬੰਦਿਆਂ ਦੀ ਦਾਲ ਬਣ ਜਾਂਦੀ ਸੀ, ਇੱਕੋ ਵੇਲੇ ਕਈ ਕਈ ਬੰਦਿਆਂ ਦੇ ਲਈ ਚੌਲ ਬਣ ਜਾਂਦੇ ਹੁੰਦੇ ਸੀ। ਅਤੇ ਪਾਤਸ਼ਾਹ ਨੇ ਧਰਤੀ ਨੂੰ ਦੇਗ ਆਖਿਆ। ਅਕਾਲ ਪੁਰਖ ਵਾਹਿਗੁਰੂ ਨੇ ਨਿਯਮ ਬਣਾ ਦਿੱਤਾ, ਧਰਤੀ ਦੇ ਵਿੱਚ ਬੀਜ ਪਾਇਆ ਜਾਂਦਾ, ਧਰਤੀ 100 ਗੁਣਾ ਬਣਾ ਕੇ ਦੇ ਦਿੰਦੀ ਹੈ ਉਸ ਬੀਜ ਨੂੰ। ਅਤੇ ਮਹਾਰਾਜ ਨੇ ਆਖਿਆ, ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਉਹ ਬੰਦੇ, ਉਹ ਭਗਤ ਜੁੜ ਜਾਂਦੇ ਨੇ, ਅਤੇ ਉਸ ਉਹਨਾਂ ਦੇ ਘਰ ਦੇ ਵਿੱਚ ਕਾਹਦੀ ਤੋਟ ਹੋਵੇਗੀ? ਉਹ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ, ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੇ ਘਰ ਦੇ ਵਿੱਚ ਤੋਟ ਨਹੀਂ ਹੈ, ਅਤੇ ਇਹ ਵੰਡਣ ਦੇ ਲਈ ਤੁਰ ਪੈਂਦੇ ਨੇ। ਜਿਨ੍ਹਾਂ ਨੂੰ ਇਸ ਗੱਲ ਦਾ ਤੋਟਾ ਹੈ ਵੀ ਹਾਏ ਘੱਟ ਜਾਣਾ, ਹਾਏ ਖਤਮ ਹੋ ਜਾਣਾ ਹੈ, ਉਹ ਵਿਚਾਰੇ ਕੀ ਵੰਡਣ ਤੁਰਨਗੇ? ਉਹ ਨਹੀਂ ਵੰਡ ਸਕਦੇ। ਇਹ ਗੁਰੂ ਨਾਨਕ ਸਾਹਿਬ ਦਾ ਸ਼ੁਕਰ ਕਰੀਏ, ਸੱਚੇ ਪਾਤਸ਼ਾਹ ਨੇ ਸਾਡੇ ਅੰਦਰ ਇੱਕ ਦਾਤ ਇੱਦਾਂ ਦੀ ਪਾ ਦਿੱਤੀ। ਸਾਨੂੰ ਲੱਗਦਾ ਹੈ ਵੀ ਨਹੀਂ ਮਹਾਰਾਜ, ਦਾਤਾਂ ਤਾਂ ਤੁਹਾਡੀਆਂ ਨੇ, ਅਸੀਂ ਤਾਂ ਸਿਰਫ ਵੰਡਣ ਵਾਲੇ ਇੱਕ ਹੱਥ ਹੈ, ਸਾਡਾ ਤਾਂ ਐਵੇਂ ਨਾਮ ਹੋ ਜਾਂਦਾ ਹੈ। ਇਹ ਦਾਤਾਂ ਪਾਤਸ਼ਾਹ ਦੀਆਂ ਨੇ। ਹਜ਼ੂਰ ਕਹਿੰਦੇ ਕਸ਼ੂ ਨਾ ਥੋੜ੍ਹਾ ਹਰ ਭਗਤਨ ਕੋ। ਹਰੀ ਦੇ ਭਗਤਾਂ ਨੂੰ ਕਿਸੇ ਵੀ ਚੀਜ਼ ਦੀ ਤੋਟ ਨਹੀਂ ਹੈ। ਗੁਰੂ ਬਖਸ਼ਿਸ਼ ਦੇ ਨਾਲ ਮਹਾਰਾਜ ਦੇ ਕੋਲੋਂ ਅਰਦਾਸ ਬੇਨਤੀ ਕਰਿਆ ਕਰੀਏ, ਪਾਤਸ਼ਾਹ ਸਾਡੇ 'ਤੇ ਵਿਚਾਰਵਾਨ ਇਹੋ ਕਹਿੰਦੇ ਹੁੰਦੇ ਸੀ ਵੀ ਸਾਡਿਆਂ ਘਰਾਂ ਦੇ ਵਿੱਚ ਜੇ ਕੋਈ ਆਵੇ ਉਹ ਖਾਲੀ ਨਾ ਮੁੜੇ, ਹੋਰ ਸਾਡੇ ਕੋਲ ਹੋਣਾ ਵੀ ਕੀ ਚਾਹੀਦਾ ਸੀ? ਗੁਰੂ ਨਾਨਕ ਦੇ ਘਰ ਦੀ ਕੀ ਨਿਸ਼ਾਨੀ ਹੈ? ਇਹੀ ਹੈ ਨਾ ਵੀ ਭਾਈ ਦੂਰੋਂ ਬੰਦਾ ਲੰਗਰ ਵੇਖ ਕੇ ਆ ਜਾਂਦਾ, ਸਾਡੇ ਘਰ ਵੀ ਤਾਂ ਗੁਰੂ ਨਾਨਕ ਦੀਆਂ ਬਖਸ਼ਿਸ਼ਾਂ ਹੀ ਨੇ, ਘਰਾਂ ਦੇ ਵਿੱਚੋਂ ਆਇਆ ਭੁੱਖਾ ਬੰਦਾ ਕਿੱਦਾਂ ਮੁੜ ਜਾਵੇ? ਖਾਣ ਨੂੰ ਥੁੜੇ ਨਾ ਅਤੇ ਬਹੁਤਾ ਜੁੜੇ ਨਾ, ਫਿਰ ਕੋਈ ਦਿੱਕਤ ਵੀ ਨਹੀਂ, ਪਰ ਘਰ ਦੇ ਵਿੱਚ ਆਇਆ ਹੋਇਆ ਬੰਦਾ ਇਹ ਕਿੱਦਾਂ ਕਹਿ ਦੇਵੇ ਵੀ ਮੈਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਗਿਆ ਸੀ ਅਤੇ ਗੁਰੂ ਨਾਨਕ ਸਾਹਿਬ ਦੇ ਸਿੱਖ ਦੇ ਘਰ ਦੇ ਵਿੱਚ ਗਿਆ ਸੀ ਅਤੇ ਉਹਨੇ ਮੈਨੂੰ ਕੁਝ ਪੁੱਛਿਆ ਹੀ ਨਹੀਂ? ਇਹ ਕਿੱਦਾਂ ਹੋ ਸਕਦਾ ਭਾਈ? ਇਹ ਰਸਮਾਂ ਸਾਡੇ ਘਰਾਂ 'ਚ ਸ਼ੁਰੂ ਨਹੀਂ ਹੋਈਆਂ ਅਤੇ ਹੋਣੀਆਂ ਵੀ ਨਹੀਂ ਚਾਹੀਦੀਆਂ। ਮਹਾਰਾਜ ਕਹਿੰਦੇ ਕਸ਼ੂ ਨਾ ਥੋੜ੍ਹਾ ਹਰ ਭਗਤਨ ਕੋ। ਹਰੀ ਦਿਆਂ ਭਗਤਾਂ ਨੂੰ ਕਿਸੇ ਵੀ ਚੀਜ਼ ਦੀ ਤੋਟ ਨਹੀਂ। ਅਤੇ ਕਿਵੇਂ ਦੇ ਨੇ? ਖਾਤ ਖਰਚਤ ਬਿਲਸ਼ਤ ਦੇਵਨ ਕੋ। ਬਿਲਸ਼ਤ ਦਾ ਮਤਲਬ ਹੁੰਦਾ ਹੈ ਆਨੰਦ ਮਾਨਣਾ। ਆਪ ਖਾਂਦੇ ਨੇ ਅਤੇ ਇਹਨੂੰ ਖਰਚਦੇ ਵੀ ਨੇ ਹੋਰਨਾਂ ਦੇ ਉੱਤੇ। ਵੈਸੇ ਫਰੀਦਕੋਟ ਸੰਪਰਦਾ ਵਾਲੇ ਮਹਾਂਪੁਰਸ਼ਾਂ ਨੇ ਜਿਹੜੇ ਇਹਦੇ ਅਰਥ ਕੀਤੇ ਨੇ, ਉਹ ਕਹਿੰਦੇ ਨੇ ਪਹਿਲਾਂ ਨਾਮ ਦੀ ਦਾਤ ਦੇ ਆਪ ਅਧਿਕਾਰੀ ਬਣਦੇ ਨੇ। ਇਹ ਗੁਰੂ ਦੀ ਬਖਸ਼ਿਸ਼ ਹੈ। ਮਰਦ ਕਹਿੰਦੇ ਅਧਿਕਾਰੀ ਬਣਨਾ ਪੈਂਦਾ ਹੈ ਨਾਮ ਦੀ ਦਾਤ ਦੇ ਲਈ। ਵਿਣ ਗੁਣ ਗਾਹਕ ਵਿੱਚੀਐ ਤਉ ਗੁਣ ਸਹਿਗੋ ਜਾਏ। ਗੁਣਾਂ ਤੋਂ ਬਿਨਾਂ ਕਿਸੇ ਅਧਿਕਾਰੀ ਨੂੰ ਦੇ ਦਿੱਤਾ ਤਾਂ ਕਦਰ ਨਹੀਂ ਪਾਵੇਗਾ ਉਸ ਗੁਣ ਦੀ। ਪਹਿਲਾਂ ਸਿੱਖ ਨੇ ਆਪ ਨਾਮ ਦੀ ਦਾਤ ਦੇ ਅਧਿਕਾਰੀ ਬਣਨਾ ਹੈ। ਪਹਿਲਾਂ ਸਿੱਖ ਉਸ ਨਾਮ ਦੀ ਦਾਤ ਦਾ ਅਧਿਕਾਰੀ ਬਣਦਾ ਹੈ ਅਤੇ ਜਦੋਂ ਇਸ ਦਾਤ ਦਾ ਅਧਿਕਾਰੀ ਹੋ ਜਾਂਦਾ ਹੈ ਨਾ, ਫਿਰ ਗੁਰੂ ਸਾਹਿਬ ਉਹਨੂੰ ਆਪ ਹੀ ਸੇਵਾ ਲਾ ਦਿੰਦੇ ਨੇ ਵੀ ਭਾਈ ਤੂੰ ਇਸ ਦਾਤ ਨੂੰ ਵੰਡ, ਇਸ ਦਾਤ ਨੂੰ ਹੋਰ ਪਾਸੇ ਲੈ ਕੇ ਜਾ ਅਤੇ ਹਰ ਵੇਲੇ ਆਨੰਦ ਦੇ ਵਿੱਚ। ਖਾਤ ਖਰਚਤ ਬਿਲਸ਼ਤ ਦੇਵਨ ਕੋ। ਆਪ ਇਸ ਨਾਮ ਦੀ ਦਾਤ ਨੂੰ ਛਕਦੇ ਨੇ, ਦੂਜਿਆਂ ਨੂੰ ਛਕਾਉਂਦੇ ਨੇ ਅਤੇ ਭਾਈ ਛਕਦਿਆਂ ਵੀ ਉਹਨਾਂ ਨੂੰ ਰੱਜ ਆਉਂਦਾ ਹੈ ਅਤੇ ਵੰਡਦਿਆਂ ਵੀ ਉਹਨਾਂ ਨੂੰ ਰੱਜ ਆਉਂਦਾ ਹੈ, ਛਕਾਉਂਦਿਆਂ ਵੀ ਰੱਜ ਆਉਂਦਾ ਹੈ। ਇੱਕ ਅਹਿਸਾਸ ਜਿਹੜਾ ਗੁਰੂ ਕੇ ਲੰਗਰਾਂ ਦੇ ਵਿੱਚੋਂ, ਇੱਕ ਅਹਿਸਾਸ ਜਿਹੜਾ ਅਸੀਂ ਨਾਮ ਭੋਜਨ ਦੀ ਦਾਤ ਵੰਡਣ ਵੇਲੇ ਜੋ ਮਹਿਸੂਸ ਕਰਨਾ ਹੁੰਦਾ ਹੈ। ਸਿੱਖ ਪ੍ਰਸ਼ਾਦਾ ਵੰਡੇ ਅਤੇ ਜਦੋਂ ਸਤਿਗੁਰੂ ਨੂੰ ਇਹ ਆਖੇ ਵੀ ਮਹਾਰਾਜ ਇੰਨਾ ਸਮਾਂ ਤੁਸੀਂ ਸੇਵਾ ਬਖਸ਼ੀ, ਅਤੇ ਉਹਦੇ ਤੋਂ ਬਾਅਦ ਜਦੋਂ ਸਿੱਖ ਇੱਕ ਵਾਰ ਖੜ੍ਹਾ ਹੋਵੇ, ਆਪਣੇ ਆਪ ਨੂੰ ਐਨਾਲਿਸਿਸ ਕਰੇ ਵੀ ਆਹ ਜਿਹੜੀ ਮੈਂ ਸੇਵਾ ਕੀਤੀ ਹੈ, ਇਸ ਸੇਵਾ ਦੇ ਕਰਕੇ ਮੇਰੇ ਅੰਦਰ ਕੀ ਪ੍ਰਭਾਵ ਹੋਇਆ ਹੈ। ਅਤੇ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਇੱਕ ਦੇ ਆਪਣੇ ਤਜ਼ਰਬੇ ਹੋ ਸਕਦੇ ਨੇ। ਸੇਵਾ ਕਰਦਾ ਬੰਦਾ ਰੱਜਿਆ ਹੋਇਆ ਮਹਿਸੂਸ ਕਰਦਾ ਹੈ। ਜਦੋਂ ਉਹ ਕਿਸੇ ਨੂੰ ਥਾਲੀ ਦੇ ਵਿੱਚ ਪਾ ਰਿਹਾ ਹੁੰਦਾ ਨਾ, ਤਾਂ ਸਿਰਫ ਉਹਨੂੰ ਨਹੀਂ ਪਾ ਰਿਹਾ ਹੁੰਦਾ, ਉਹ ਭੋਜਨ ਉਹਦੇ ਦਿਲ ਦੇ ਵਿੱਚ ਵੀ ਆ ਰਿਹਾ ਹੁੰਦਾ ਹੈ, ਇੰਨਾ ਰੱਜ ਮਹਾਰਾਜ ਉਹਦੀ ਝੋਲੀ ਦੇ ਵਿੱਚ ਪਾ ਦਿੰਦਾ ਹੈ। ਖਾਤ ਖਰਚਤ ਬਿਲਸ਼ਤ ਦੇਵਨ ਕਹੋ ਅਤੇ ਰਹਾਓ ਜਾਕਾ ਧਨੀ ਅਗੰਮ ਗੁਸਾਈ। ਅਤੇ ਪਾਤਸ਼ਾਹ ਬਚਨ ਕਰਦੇ ਨੇ
उस वाहिगुरु दे नाल जुड़ो। भाई जिन्हां दा धनी, धनी दा भाव है मालक, धनी दा भाव है वाहिगुरु। जिन्हां दा धनी, जिन्हां दा मालक अकाल पुरख वाहिगुरु हो जाता है, मानुख की कहो केत चलाई, दूजा बंदा उहदे उत्ते की जोर चला सकता है। आम बंदे दीआं शिकायतां की ने, ओ इही ने जी फलाने बंदे ने मेरा बुरा कर दिता, जी दूजा बंदा मेरे नाल ईरखा करी जांदा, जी मैनू आ बंदा माड़ा बोलदा पिया है, जी मैनू इस बंदे तो डर है। गुरु बख्शिश करे, महाराज के बचना के उत्ते भरोसा लैके आईए। कहिंदे जी दा धनी अकाल पुरख वाहिगुरू हो जाता है, उत्थे बंदियां दी की पहुँच है। बचन पढ़ते हाँ, रोगन ते अरसोगन ते जल जोगन ते बहु भांत बचावै, शत्र अनेक चलावत काव तऊ तन एक ना लागन पावै, राखत है अपनों कर दै कर पाप संभूह ना भेटन पावै, और की बात कहाँ कह तो सो पेट ही के पट बीच बचावै। तेनू ते भाई ऐस जीवन दी चिंता होवेगी, ते वाहिगुरु की करदा है मात गर्भ मैं आपन सिमरन दे तां तुम राखन हारे। सच्चे पातशाह ते जन्म तो पहला जदों असी अरदास भी नहीं अपने आप दे विच कर सकते, हुण ते मैं कहना मैं मूँह तो बोल लैना तो मैं अरदास कीती है, उदों ते भाई इस मूँह तो मैं अरदास भी नहीं सी कर सकता कि वाहिगुरु ने उत्थे नहीं सी रख्या। की बंदे दा जोर चल सकता है? गुरु रामदास साहब जी दे बचना दे उत्ते पहरा दे के वेखिए। हजूर कहिंदे ने जरा मरा ताप सिरत साप सब हरकै वस है, कोई लाग ना सकै बिन हरका लाया। भाई कोई कह दिंदा जी उहदे करके मैनू बुखार हो गया, कोई कह दिंदा जी इहदे करके मेरे उत्ते आ चीज़ हो गई। हजूर कहिंदे ये सारा कुछ सिखो, जाण लवो ये हरी दे वस दे विच, जे रब ना चाहे तो कोई बंदा कख नहीं जे कर सकता। जरा मरा ताप सिरत साप सब हरकै वस है, कोई लाग ना सकै बिन हरका लाया। हजूर कहिंदे जाका धनी अगम गुसाई, मानुख की कहो केत चलाई। जदों गुरु अर्जन साहब, गुरु तेग बहादुर साहब साढ़े उत्ते, और जदों असी वेखो असी तो गुरु बख्शिश दे नाल उस अस्थान ते बैठे हाँ भी पातशाह गुरु तेग बहादुर साहब नूं सृष्टि की चादर कह देंदे, ते उस चादर दे हेठां असी भी ते आउने हाँ। ते जिस चादर जदों साढ़े उत्ते सतगुरु ने अपनी बख्शिश की चादर की हुई है, तो फिर किसी बंदे का की जोर है कि साढ़े उत्ते आकर अपना जोर चला जाए, साढ़े उत्ते कुछ कर जाए। मानुख की कहो केत चलाई, इस करके हजूर दे अगे ही अरदास, उस मालक दे अगे मनना। ते पातशाह कहिंदे जा की सेवा दस अष्ट सिधाई, जिस दी सेवा कीतियां बंदे नू दस ते अष्ट अठारह सिद्धियां ये मिल जांदियां। की नहीं है गुरु नानक साहब दी घर दे सेवा दे विच? बचन आउंदा है संस्कृति दे विच, हजूर कहिंदे ने नानक गुर सेवा किंग ना लभ्या, ते की नहीं लभदा गुरु घर दी सेवा दे विचों। इत्थे ते दातां बंदे दीआं अपणीआं अपणीआं भावना ने। भाई गुरदास साहब कहिंदे तैसे गुरदेव सेव अलख अभेव गत, जैसो जैसो भाओ तैसी कामना पुजावई। बंदा जिहो जिहो जी भावना लैके आउंदा, गुरु साहब उदां दीआं झोलियां भर देंदे, गुरु साहब उदां दीआं झोलियां भर देंदे। की घाट है इस घर दे विच? ते पातशाह कहिंदे ने ऐ भाई जा की सेवा दस पलक दिष्ट ताकि लग हो पाई, अपने अख चमकण दे समय दे विच भी। पलक दृष्टि जिन्ना समा छेती तो छेती भाई उस मालक दे चरणां दे विच जुड़ जावो। हजूर दा बचन है हर के संत सुनो जन भाई गुर सेवियो, बेग बेगाली सतगुर सेव खर्च हर बांधो मत जाणो आज के काली। ऐ भाई जल्दी तो जल्दी गुरु की शरण दे विच आ जावो, गुरु के शब्द वल आ जावो। अज कल करद्यां किते समा ना निकल जावे। ते सेवा दो तरीके दी, फिर आत्मक भोजन दो तरीके दा, सेवा दो तरीके दी। बाहर दी सेवा, जिवें बाहर दी सेवा दे विच लंगर दे नाल संबंधित, गुरु घर दे नाल संबंधित जिन्नी भी रसद है असीं गुरु घर दे विच सेवा करनी हुंदी है, ये बाहर दी सेवा है साडी। पर नाल बचन आउंदे ने हजूर कहिंदे गुर की सेवा शब्द विचार, गुरु की सेवा है शब्द नूं विचारना। तन की सेवा भी, मन की सेवा भी, तन की सेवा, तन ते तन की सेवा ये साढ़े बाहर दे संसार दे नाल संबंधित है। मन की सेवा साड़ी गुरु उपदेश दे नाल संबंधित हुंदी है, असी किन्ना मन करके गुरु दे नेड़े बैठते हैं। जा की सेवा दस अष्ट सिधाई, पलक दिष्ट ताकि लग हो पाई। ते फिर अंत दे विच पातशाह ने बचन किते जाको दया करो मेरे स्वामी। सच्चे पातशाह
ਬੰਦੇ ਦੀ ਆਪਣੀ ਮਿਹਨਤ ਕੀ ਹੈ ਵੀ ਬੰਦਾ ਆਪਣੀਆਂ ਮਿਹਨਤਾਂ ਦੇ ਨਾਲ ਭੋਜਨ ਵੀ ਕਰ ਲਵੇ ਅਤੇ ਭਜਨ ਵੀ ਕਰ ਲਵੇ, ਲੋਕਾਂ ਦੇ ਘਰ ਦੇ ਵਿੱਚ ਬਣਿਆ ਬਣਾਇਆ ਖਰਾਬ ਹੋ ਜਾਂਦਾ ਹੈ। ਹਜ਼ੂਰ ਕਹਿੰਦੇ ਨੇ, ਜਿਹੜਾ ਸੁਖਮਨੀ ਸਾਹਿਬ ਦੇ ਵਿੱਚ ਅਸੀਂ ਬਚਨ ਪੜ੍ਹਦੇ ਹੁੰਦੇ ਹਾਂ, ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੈਂ ਥੱਕ ਪਾਹੇ। ਕਈ ਵੇਲੋ ਬੈਠਿਆਂ ਹੀ ਖਾਈ ਜਾਂਦੇ ਨੇ ਅਤੇ ਕਈਆਂ ਮਿਹਨਤਾਂ ਕਰ ਕਰਕੇ ਥੱਕ ਜਾਂਦੇ ਨੇ, ਲੋੜ ਅਨੁਸਾਰ ਵੀ ਨਹੀਂ ਹੁੰਦਾ ਉਹਨਾਂ ਦੇ ਘਰਾਂ ਦੇ ਵਿੱਚ। ਇਹ ਵਾਹਿਗੁਰੂ ਜੀ ਤੁਹਾਡੀ ਦਇਆ ਹੈ, ਤੁਸੀਂ ਇੰਨਾ ਦਿੱਤਾ ਹੋਇਆ ਹੈ ਨਾਮ ਭੋਜਨ, ਤੁਸੀਂ ਇੰਨਾ ਦਿੱਤਾ ਹੋਇਆ ਹੈ ਸਰੀਰਕ ਭੋਜਨ। ਜਾਪੋ ਦਇਆ ਕਰੋ ਮੇਰੇ ਸਵਾਮੀ, ਕਹੋ ਨਾਨਕ ਨਾ ਹੀ ਤਿੰਨ ਕਾਮੀ। ਉਹਨਾਂ ਦੇ ਅੰਦਰ ਹੋਰ ਕੀ ਕਾਮਨਾ ਰਹਿ ਗਈ ਜਿਨ੍ਹਾਂ ਦੇ ਉੱਤੇ ਪਾਤਸ਼ਾਹ ਜੀ ਤੁਸੀਂ ਬਖਸ਼ਿਸ਼ ਕਰ ਦਿੱਤੀ, ਜਿਨ੍ਹਾਂ ਦੇ ਉੱਤੇ ਤੁਸੀਂ ਬਰਕਤ ਕਰ ਦਿੱਤੀ, ਉਹਨਾਂ ਨੂੰ ਹੋਰ ਕਿਹੜੀ ਗੱਲ ਦੀ ਕਾਮਨਾ ਹੈ? ਉਹ ਹੋਰ ਕਿਸੇ ਗੱਲ ਦੀ ਕਾਮਨਾ ਹੀ ਨਹੀਂ ਕਰਦੇ। ਉਹਨਾਂ ਦਾ ਬਚਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਹੀ, ਹਜ਼ੂਰ ਕਹਿੰਦੇ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ, ਵਾਹਿਗੁਰੂ ਮੈਂ ਹੋਰ ਕਿਸੇ ਦੀ ਮੋਸ਼ੰਦਗੀ ਕੀ ਕਰਾਂ, ਕੀ ਮੁਥਾਜੀ ਕਰਾਂ, ਤੁਦ ਸਭ ਕੁਛ ਮੈਨੂੰ ਸੌਂਪਿਆ, ਸਾਰਾ ਕੁਝ ਤਾਂ ਪਾਤਸ਼ਾਹ ਮੈਨੂੰ ਸੌਂਪ ਦਿੱਤਾ ਹੈ, ਤੁਦ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਜਿੱਦਣ ਮੈਂ ਤੇਰਾ ਬੰਦਾ ਹੋ ਜਾਂਦਾ ਹਾਂ ਵਾਹਿਗੁਰੂ, ਉਦੋਂ ਮੈਨੂੰ ਲੋਕਾਂ ਦੀਆਂ ਕਾਮਨਾਵਾਂ ਅਤੇ ਲੋਕਾਂ ਦੇ ਅੱਗੇ ਕੀ ਮੰਗਾਂ ਰਹਿ ਜਾਂਦੀਆਂ ਨੇ। ਜਾਕੋ ਦਇਆ ਕਰੋ ਮੇਰੇ ਸਵਾਮੀ, ਕਹੋ ਨਾਨਕ ਨਾ ਹੀ ਤਿੰਨ ਕਾਮੀ। ਇਹ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਬਦ ਦੇ ਵਿੱਚ ਜੋ ਸਾਨੂੰ ਉਪਦੇਸ਼ ਬਖਸ਼ਿਆ, ਸਿੱਖ ਦੇ ਜੀਵਨ ਦੇ ਦੋ ਜ਼ਰੂਰੀ ਅੰਗ ਭੋਜਨ ਅਤੇ ਭਜਨ। ਭੋਜਨ ਸਿੱਖ ਨੇ ਆਪਣੀ ਕਿਰਤ ਕਰਕੇ ਜਿੱਥੇ ਆਪ ਛਕਣਾ ਹੈ ਉੱਥੇ ਵੰਡ ਛਕੋ ਦੇ ਸਿਧਾਂਤ ਨੂੰ ਵੀ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅਪਣਾਉਣਾ ਹੈ, ਅਤੇ ਆਤਮਕ ਭਜਨ ਆਤਮਕ ਭੋਜਨ ਉਹ ਸਿੱਖ ਦਾ ਭਜਨ ਹੈ, ਸਿੱਖ ਦੀ ਬੰਦਗੀ ਹੈ। ਗੁਰੂ ਬਖਸ਼ਿਸ਼ ਕਰੇ, ਜਿੰਨੀ ਬਾਣੀ ਪੜ੍ਹੇ ਸਿੱਖ ਓਨੀ ਥੋੜ੍ਹੀ ਹੈ, ਇਹ ਨਾ ਕਵੇ ਜੀ ਕਿੰਨੀ ਪੜ੍ਹਨੀ ਚਾਹੀਦੀ ਹੈ, ਜਿੰਨੀ ਪੜ੍ਹ ਲਓ ਓਨੀ ਥੋੜ੍ਹੀ ਹੈ। ਇਹ ਦੋਵੇਂ ਭੋਜਨ ਸਿੱਖ ਤਿਆਰ ਕਰੇ, ਜਿੱਦਣ ਸਿੱਖ ਇਹਨਾਂ ਭੋਜਨਾਂ ਦੇ ਨਾਲ ਭਰਿਆ ਹੋਇਆ ਵੰਡਣ ਦੇ ਲਈ ਤੁਰੇਗਾ ਨਾ, ਦੁਨੀਆ ਆਪੇ ਆਖੇਗੀ ਵੀ ਭਾਈ ਅੱਜ ਗੁਰੂ ਕਾ ਸਿੱਖ ਸਾਡੇ ਘਰ ਦੇ ਵਿੱਚ ਪ੍ਰਸ਼ਾਦਾ ਵੰਡਣ ਦੇ ਲਈ ਆਇਆ ਸੀ, ਸਿਰਫ ਪ੍ਰਸ਼ਾਦਾ ਹੀ ਨਹੀਂ ਵੰਡ ਕੇ ਗਿਆ, ਉਹ ਨਾਮ ਦੀ ਦਾਤ ਵੀ ਵੰਡ ਗਿਆ ਹੈ। ਬਹੁਤ ਬਹੁਤ ਸਤਿਕਾਰ ਆਪ ਗੁਰੂ ਪਿਆਰੀ ਸਾਧ ਸੰਗਤ ਜੀ ਦਾ, ਕੋਟਾਨ ਕੋਟ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਸਮੂਹ ਪ੍ਰਬੰਧ ਦਾ ਬਹੁਤ ਬਹੁਤ ਧੰਨਵਾਦ, ਇੱਕ ਵਾਰ ਫਿਰ ਧੰਨਵਾਦ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਨਾਮ ਸਿੰਘ ਜੀ, ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਜਿਵੇਂ ਵੀ ਸਤਿਗੁਰੂ ਨੇ ਸੇਵਾ ਲਈ, ਵੱਧ ਚੜ੍ਹ ਕੇ ਗੁਰੂ ਘਰ ਦੇ ਵਿੱਚ ਆਪ ਜੀ ਹਾਜ਼ਰੀਆਂ ਭਰਿਆ ਕਰੋ, ਅਸੀਸਾਂ ਬਖਸ਼ਣਾ ਜੀ, ਹੋਈਆਂ ਭੁੱਲਾਂ ਦੀ ਖਿਮਾ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।